हेलो फ्रेंड्स, कैसे हो आप सब। आई होप यू ऑल आर डूइंग सो वेल इन योर लाइफ एंड वेलकम बैक अगेन टू माय चैनल दैट इज नेवर स्टॉप लर्निंग। सो आज की जो मेरी वीडियो है दैट इज रिलेटेड विद द एक्सरसाइजेस। ठीक है, लास्ट जो मैंने आपको टॉपिक करवाया था यानी कि जिसमें हमने वेरियस गुरुजी के डेवलपमेंट के बारे में मीन्स किया था कि उन्होंने कौन कौन सी डेवलपमेंट जो थी फॉर द सिखिज्म मीन्स सिख रिलीजन के लिए की थी, जिसमें हमने एक स्पेसिफिक टाइम पीरियड को लेकर मीन्स तीन गुरुजी जो थे उनके बारे में हमने मेन पढ़ा था, जिसमें हमने गुरु अंगद देव जी, गुरु अमरदास जी एंड गुरु रामदास जी। ठीक है, इन तीनों गुरुजी के बारे में हमने मीन्स उनकी डेवलपमेंट के बारे में पढ़ा था, जिसमें हमने किया था कि उन्होंने क्या क्या मीन्स कॉन्ट्रीब्यूशन किया है टूवर्ड्स द सिख रिलीजन। ठीक है, सारा का सारा चैप्टर जो था मैंने वो कंप्लीट करवा दिया था। ठीक है, आई होप दैट वीडियो प्रूव वेरी सक्सेसफुल एंड हेल्पफुल फॉर योर स्टूडेंट्स, क्योंकि वो जो मैंने वीडियो बनाई थी डेट इज़ फॉर दी पंजाब स्कूल एजुकेशन बोर्ड की जो क्लास 9th के जो स्टूडेंट्स हैं, जो मुझे हिस्ट्री का चैप्टर कहा गया था बनाने के लिए, इसलिए मैंने वो चैप्टर बनाया था। ठीक है, अब उसी के साथ उस चैप्टर को और ज़्यादा ईजी बनाने के लिए मैं आपकी जो एक्सरसाइजेज है उस चैप्टर की वो भी मैं मीन्स आपको करवाऊँगी, खुद हम साथ साथ में सॉल्व करेंगे। तो एक्सरसाइज के बेसिकली मैंने दो पार्ट्स किए हैं। ठीक है, इस वीडियो में हम बेसिकली मेन करेंगे कुछ मल्टीपल चॉइस क्वेश्चंस, फिलिंग इन द ब्लैंक्स और मैच द फॉलोइंग, कुछ डिफरेंशिएट क्वेश्चंस जो है हम करेंगे। एंड नेक्स्ट सैटरडे मेरी एक और वीडियो आएगी जिसमें हम एक्सरसाइज करेंगे रिगार्डिंग इसी चैप्टर के रिलेटेड, जिसमें हम वेरी शॉर्ट क्वेश्चंस या शॉर्ट क्वेश्चंस और लॉन्ग क्वेश्चंस जो थे वो मैंने ऑलरेडी आपको इसके साथ साथ अपने चैप्टर के साथ साथ मीन्स कवर अप करवा दिए थे। सो चलिए विदाउट वेस्टिंग एनी टाइम लेट जस्ट मूव ऑन टूवर्ड्स आर वीडियो दैट इज़ द एक्सरसाइज रिगार्डिंग द डेवलपमेंट जो कि गुरुजी ने तीनों गुरुजी ने की थी फॉर द सिख रिलीजन। चलिए अपना टॉपिक स्टार्ट करते हैं विद द एक्सरसाइज रिलेटेड विद द डेवलपमेंट ऑफ सिख रिलीजन, जिसमें हमने एक उनका जो टॉपिक जो था मीन्स एक टाइम पीरियड के अकॉर्डिंग था, जिसमें हमने लर्न करना है बेसिकली 1539 से लेकर 1581 तक। तो विदाउट वेस्टिंग एनी टाइम चलिए हम इसकी एक्सरसाइज की तरफ मूव ऑन होते हैं। तो चलिए सबसे पहले स्टार्ट करते हैं हम मल्टीपल चॉइस क्वेश्चंस, जिसमें सबसे फर्स्ट क्वेश्चन आता है कि विच गुरुजी स्टार्टेड द कंस्ट्रक्शन वर्क ऑफ द बोली एट गोविंदवाल साहब। ठीक है, गोविंदवाल साहब दे विच जिहड़ा बोली दा काम जिहड़ा सीगा, ठीक है, कंस्ट्रक्शन दा जिहड़ा काम सीगा ओ केड़े गुरुजी ने स्टार्ट कीता सीगा। सो देयर आर वेरियस हिंट्स दिए हुए हैं, ऑप्शंस दिए हैं कि गुरु अंगद देव जी ने कीता सीगा स्टार्ट काम, कि गुरु अमरदास जी ने कीता सीगा, गुरु रामदास जी ने कीता सीगा, कि गुरु नानक देव जी ने कीता सीगा। अगर आपने मेरी लास्ट वीडियो देखी है तो आपको अच्छी तरह से याद होगा कि मैंने आपको बहुत ही अच्छे तरीके से आपको बताया था कि जेड़ा बोली का काम जेड़ा सीगा वो केड़े गुरु जी ने स्टार्ट कीता सीगा। ठीक है, वो स्टार्ट काम कीता सीगा गुरु अमरदास जी ने। ठीक है, जेड़ा टाउन सीगा गोविंदवाल, ठीक है, जेड़ा टाउन सीगा गोविंदवाल वो एस्टैब्लिश कीता सीगा गुरु अंगद देव जी ने। ठीक है, केदी सुपरविजन दे अंडर कीता सीगा काम स्टार्ट, अंडर द सुपरविजन ऑफ गुरु अमरदास। ठीक है, बट जेड़ा बोली दा जेड़ा काम स्टार्ट कीता सीगा इट वाज द गुरु अमरदास जी हु गॉट अ बोली कंस्ट्रक्टेड देयर, जिन्हों कम से कम 7 साल लगे सके कंप्लीट होने दे विच बोली दे काम। ठीक है, इस विच 84 स्टेप सके, जिहड़ा मींस इस सारी इंफॉर्मेशन जिहड़ी हैगी मैं ऑलरेडी तुहानू अपने चैनल ते दे चुकी हैगी, मैं इहदा लिंक जिहड़ा हैगा अपने इस वीडियो च पा दूंगी, तुसीं आराम नाल इसनू देख सकदे आ। बेसिकली इहदे विच की सीगा कि जिहड़ा बोली दा काम जिहड़ा सीगा गोविंदवाल साहिब दे विच ओह गुरु अमरदास जी ने स्टार्ट कीता सीगा। ठीक है, तो इसनों कम से कम 7 साल लगे से इस काम नू कंप्लीट होने दे विच। ये बाद च जिहड़ा सीगा सिखां दा एक धार्मिक स्थल जिहड़ा सीगा एक पिलग्रिमेज साइट बन गया सीगा। ठीक है, चलिए नेक्स्ट क्वेश्चन है हमारा कि व्हाट वाज द टोटल नंबर ऑफ मंजीदास। मंजीदास सानू पता है कि केड़े गुरुजी ने स्टार्ट कीता सीगा। ठीक है, तो तुहानू मैं ऑप्शन दे देनी है, थोड़ा टाइम मिल जाएगा सोचण दा कि किन्ने नंबर ऑफ मंजीदास सीगे।
कि 20 सिगे, 21 सिगे, 22 सिगे कि 23 सिगे। अगर जे तुहानू इसका आंसर पता है तो तुसी मैनू कमेंट करके दसो कि किन्ने टोटल नंबर ऑफ मंजीदार सिगे। ठीक है, फर्स्टली तुहानू इन केस गल दा तो पता हैगा कि अगर तुसी मेरी वीडियो देखी है देन यू मस्ट नो कि मंजीदार कौन सिगे। ठीक है, मंजी सिस्टम सिगा बेसिकली जेड़ा सिगा ओह केड़े गुरु जी ने स्टार्ट किया सिगा, गुरु अमरदास जी ने स्टार्ट किया सिगा। ठीक है, बिकॉज ऑफ उन्हां दी ओल्ड काफी ओल्ड एज सिगे जिस कारण उन्हां को उपदेश नहीं दे पाते सिगे, डिफरेंट डिफरेंट जगह जाके इस करके मंजी ते बह के अपना उपदेश देते सिगे। देन गां उन्होंने अपने मंजीदार जेड़े सिगे अपॉइंट किए सिगे। किन्ने नंबर ऑफ टोटल नंबर सिगा मंजीदार दा? डेट वॉज अबाउट दी 22 मंजीदार सिगे। इन्हां दा मेन काम की सिगा कि ये मंजी उपर बह के सेम गुरु जी दी तरह बह के उपदेश देंदे सिगे, ते ये मंजीदार की सिगे दे एक्ट एज अ ब्रिज बिटवीन गुरु जी एंड द सिख संगत। एक ब्रिज बन गया सिगा, वो ब्रिज किस तरह सिगा? कनेक्शन मीन्स एक कनेक्शन बन गया सिगा। कनेक्शन कहते के विच सिगा गुरु जी दे नाल किन्ना दा? सिख संगत दा। ठीक है, एक कनेक्शन बन गया सिगा। ते ये मंजीदार की करते सिगे जेडी भी सारी ऑफरिंग्स जेडियां सिगियां लोगों को मिलदियां सिगियां और डायरेक्ट पहुंचाई जाती सिगियां गुरु जी दे, जो कि गोविंदवाल साहिब दे जेड़े कंस्ट्रक्शन वर्क चलदा सीगा ओहदे विच सारे दे सारे जेड़े पैसे जेड़ा सीगा चंदा वगैरह उत्थे लगाया जाता सीगा। सो टोटल नंबर ऑफ मंजीदार किन्ने सीगे? 22। देन थर्ड जेड़ा हैगा मेन क्वेश्चन आंदा हैगा दैट इज द टू विच गुरु साहिब डिड मुगल एम्परर अकबर केम टू मीट एट गोविंदवाल साहिब। कि मुगल एम्परर जेड़ा अकबर सीगा ਉਹ ਗੋਬਿੰਦਵਾਲ ਸਾਹਿਬ ਦੇ ਵਿੱਚ ਇੱਕ ਗੁਰੂ ਸਾਹਿਬ ਜੀ ਨੂੰ ਮਿਲਣ ਆਇਆ ਸੀਗਾ, ਤਾਂ ਉਹ ਕਿਹੜੇ ਗੁਰੂ ਸਾਹਿਬ ਸੀਗੇ? ਕੀ ਉਹ ਗੁਰੂ ਅੰਗਦ ਦੇਵ ਜੀ ਸੀਗੇ? ਕੀ ਉਹ ਗੁਰੂ ਅਮਰਦਾਸ ਜੀ ਸੀਗੇ? ਕੀ ਉਹ ਗੁਰੂ ਰਾਮਦਾਸ ਜੀ ਸੀਗੇ? ਕੀ ਗੁਰੂ ਨਾਨਕ ਦੇਵ ਜੀ ਸੀ? ਅਗਰ ਅਸੀਂ ਮੁਗਲ ਐਮਪਰਰ ਦੀ ਗੱਲ ਕਰੀਏ, ਜਦੋਂ ਗੋਬਿੰਦਵਾਲ ਸਾਹਿਬ ਆਇਆ ਸੀਗਾ ਤਾਂ ਉਹ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ। ਠੀਕ ਹੈ, ਕਿਉਂਕਿ ਉਹ ਉਹਨਾਂ ਦੀ ਪਰਸਨੈਲਿਟੀ ਤੋਂ ਇੰਨਾ ਜ਼ਿਆਦਾ ਇੰਪ੍ਰੈਸ ਹੋ ਗਿਆ ਸੀਗਾ ਕਿ ਉਹ ਗੋਬਿੰਦਵਾਲ ਆਇਆ ਇਨ 1567 ਦੇ ਵਿੱਚ। ਮੀਨਸ ਸਾਡੀ ਜਸਟ ਇਨਫੋਰਮੇਸ਼ਨ ਲਈ ਦੱਸ ਰਹੀ ਹੈ, ਵੈਸੇ ਤਾਂ ਜਸਟ ਆਨਸਰ ਹੋਏਗਾ ਗੁਰੂ ਅਮਰਦਾਸ ਜੀ ਕਦੋਂ ਆਇਆ ਸੀਗਾ ਉਹ ਮਿਲਣ? 1567 ਦੇ ਵਿੱਚ ਆਇਆ ਸੀ, 1567 AD ਦੇ ਵਿੱਚ। ਠੀਕ ਹੈ, ਉਹ ਗੁਰੂ ਜੀ ਨੂੰ ਮਿਲਿਆ ਸੀਗਾ ਉਸ ਸਮੇਂ ਜਿਹੜਾ ਸੀਗਾ ਜਿਹੜੀ ਉੱਥੇ ਜਿਹੜੀ ਲੈਂਡ ਜਿਹੜੀ ਸੀਗੀ ਮੀਨ ਜਿਹੜੀ ਜਗ੍ਹਾ ਸੀਗੀ ਜਿਹੜੀ ਜ਼ਮੀਨ ਸੀਗੀ ਉਸ ਸਮੇਂ ਦੀ ਗੋਬਿੰਦਵਾਲ ਸਾਹਿਬ ਦੇ ਵਿੱਚ, ਉੱਥੇ ਕਾਫੀ ਜ਼ਿਆਦਾ ਡਰੋਟ ਏਰੀਆ ਹੋ ਗਿਆ ਸੀ। ਡਰੋਟ ਏਰੀਆ ਮੀਨਸ ਇਹਦਾ ਕੀ ਮਤਲਬ ਹੈਗਾ ਕਿ ਕਾਫੀ ਜ਼ਿਆਦਾ ਸੋਕਾ ਪੈ ਚੁੱਕਾ ਸੀਗਾ। ਤੇ ਅਕਬਰ ਨੇ ਕੀ ਕੀਤਾ ਸੀਗਾ, ਉੱਥੇ ਦਾ ਲੈਂਡ ਰੈਵਨਿਊ ਜਿਹੜਾ ਟੈਕਸ ਵਗੈਰਾ ਸੀਗਾ ਉਹ ਮਾਫ ਕਰ ਦਿੱਤਾ ਸੀ। ਇਸ ਚੀਜ਼ ਨੂੰ ਦੇਖ ਕੇ ਜਿਹੜਾ ਸੀਗਾ ਜਿਹੜੇ ਸਿੱਖ ਜਿਹੜੇ ਸੀਗੇ ਹੋਰ ਜ਼ਿਆਦਾ ਗੁਰੂ ਜੀ ਦੇ ਨਾਲ ਜੁੜ ਗਏ ਸੀ। ਠੀਕ ਹੈ, ਸੋ ਇਹਦਾ ਰਾਈਟ ਆਨਸਰ ਹੋਏਗਾ ਗੁਰੂ ਅਮਰਦਾਸ ਜੀ ਨੂੰ ਉਹ ਮੁਗਲ ਐਮਪਰ ਜਿਹੜਾ ਮੁਗਲ ਬਾਦਸ਼ਾਹ ਜਿਹੜਾ ਸੀਗਾ ਅਕਬਰ ਉਹ ਮਿਲਣ ਆਇਆ ਸੀਗਾ ਗੋਬਿੰਦਵਾਲ ਸਾਹਿਬ ਵਿੱਚ। ਕਦੋਂ ਆਇਆ ਸੀਗਾ? 1567 ਦੇ ਵਿੱਚ। ਨੈਕਸਟ ਫੋਰਥ ਕੁਐਸਚਨ ਹੈਗਾ ਆ ਕਿ ਵੇਅਰ ਡਿਡ ਭਾਈ ਲਹਿਣਾ ਜੀ ਗੋ ਟੂ ਸੀ ਗੁਰੂ ਨਾਨਕ ਦੇਵ ਜੀ। ਅਗਰ ਤੁਸੀਂ ਮੇਰੀ ਵੀਡੀਓ ਅੱਛੀ ਤਰ੍ਹਾਂ ਦੇ ਨਾਲ ਦੇਖੀ ਹੋਗੀ ਲਾਸਟ ਵੀਡੀਓ ਦੈਨ ਤੁਹਾਨੂੰ ਜ਼ਰੂਰ ਪਤਾ ਹੋਗਾ ਕਿ ਭਾਈ ਲਹਿਣਾ ਜੀ ਕੌਣ ਸੀ। ਗੁਰੂ ਅੰਗਦ ਦੇਵ ਜੀ ਜਿਹੜੇ ਕਿ ਦੂਜੇ ਗੁਰੂ ਹਨ ਸਿੱਖਾਂ ਦੇ, ਉਹਨਾਂ ਨੂੰ ਭਾਈ ਲਹਿਣਾ ਜੀ ਵੀ ਕਿਹਾ ਜਾਂਦਾ ਸੀ। ਠੀਕ ਹੈ, ਤੇ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਗਏ ਸੀਗੇ ਦੇਖਣ? ਉਹ ਕਿਹੜੀ ਜਗ੍ਹਾ ਤੇ ਦੇਖਣ ਗਏ ਸੀਗੇ? ਸ੍ਰੀ ਅੰਮ੍ਰਿਤਸਰ ਸਾਹਿਬ, ਕਰਤਾਰਪੁਰ, ਗੋਬਿੰਦਵਾਲ ਕਿ ਲਾਹੌਰ, ਇਹਨਾਂ ਚਾਰੋਂ ਜਗ੍ਹਾ ਦੇ ਵਿੱਚੋਂ ਇਨਕੀ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲਣ ਗਏ ਸੀਗੇ? ਇਸ ਦਾ ਰਾਈਟ ਸਹੀ ਆਂਸਰ ਹੈਗਾ ਕਿ ਕਰਤਾਰ। ਇਹ ਕਿਸ ਤਰ੍ਹਾਂ ਇਨਕੀ ਮਿਲਣ ਗਏ ਸੀਗੇ ਕਿ ਜਦੋਂ ਜਿਹੜੇ ਭਾਈ ਲਹਿਣਾ ਜੀ ਸੀਗੇ ਉਹ ਜਵਾਲਾ ਜੀ ਜਾਂਦੇ ਸੀਗੇ ਆਲਵੇਸ ਐਵਰੀ ਈਅਰ ਹਰੇਕ ਸਾਲ ਧਾਰਮਿਕ ਸਥਲ ਹੈਗਾ ਜਵਾਲਾ ਜੀ ਉੱਥੇ ਜਾਂਦੇ ਸੀਗੇ। ਬਟ ਇੱਕ ਵਾਰ ਕੀ ਹੋਇਆ ਸੀ ਜਦੋਂ ਉਹਨਾਂ ਨੇ ਭਾਈ ਜੋਧਾ ਜੀ ਦੇ ਮੂੰਹੋਂ ਉਹਨਾਂ ਦੇ ਮੁੱਖ ਤੋਂ ਨਿਕਲੀ ਹੋਈ ਬਾਣੀ ਜਿਹਨੂੰ ਅਸੀਂ ਆਸਾ ਦੀ ਵਾਰ ਕਹਿੰਦੇ ਹੈਗੇ ਜੋ ਕਿ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਹੈਗੀ ਆ, ਤੇ ਉਹਨਾਂ ਨੇ ਜਦੋਂ ਇਹ ਬਾਣੀ ਭਾਈ ਜੋਧਾ
ਭਾਈ ਜੋਧਾ ਜੀ ਜਦੋਂ ਇਸ ਬਾਣੀ ਦਾ ਉਚਾਰਨ ਕਰ ਰਹੇ ਸੀਗੇ ਤੇ ਇਹ ਬਾਣੀ ਜਦੋਂ ਭਾਈ ਲਹਿਣਾ ਜੀ ਦੇ ਕੰਨਾਂ ਤੱਕ ਪਹੁੰਚੀ ਤੋ ਇੰਨੇ ਜ਼ਿਆਦਾ ਇੰਪ੍ਰੈਸ ਹੋਏ ਤੇ ਉਹਨਾਂ ਨੇ ਡਿਸਾਈਡ ਕੀਤਾ ਕਿ ਉਹ ਗੁਰੂ ਨਾਨਕ ਦੇਵ ਜੀ ਨੂੰ ਕਰਤਾਰਪੁਰ ਸਾਹਿਬ ਵਿੱਚ ਮਿਲਣ ਜਾਓ। ਦੈਨ ਜਦੋਂ ਉਹਨਾਂ ਨੂੰ ਮਿਲੇ ਸੀਗੇ ਤਾਂ ਉਹਨਾਂ ਦੇ ਸ਼ਿਸ਼ ਬਣ ਗਏ ਸੀ, ਉਹਨਾਂ ਦੇ ਡਿਸਾਈਪਲ ਬਣ ਗਏ ਸੀ। ਠੀਕ ਹੈ, ਤਾਂ ਉਹਨਾਂ ਨੂੰ ਮਿਲਣ ਲਈ ਭਾਈ ਲਹਿਣਾ ਜੀ ਕਿੱਥੇ ਗਏ ਸੀ? ਗੁਰੂ ਨਾਨਕ ਦੇਵ ਜੀ ਮਿਲਣ ਕਰਤਾਰਪੁਰ। ਠੀਕ ਹੈ, ਨੈਕਸਟ ਜਿਹੜਾ ਹੈਗਾ ਆ ਫਿਫਥ ਕੁਐਸਚਨ ਆਉਂਦਾ ਹੈਗਾ, ਦੈਟ ਇਜ਼ ਦੀ ਟੂ ਵਿਚ ਆਫ ਹਿਸ ਸਨ ਡਿਡ ਗੁਰੂ ਰਾਮਦਾਸ ਜੀ ਇੰਟਰਸਟ ਗੁਰਗੱਦੀ, ਕਿ ਗੁਰੂ ਰਾਮਦਾਸ ਜੀ ਨੇ ਆਪਣੀ ਜਿਹੜੀ ਗੱਦੀ ਜਿਹੜੀ ਸੀਗੀ ਕਿਹੜੇ ਟਰਸਟ ਵਰਦੀ ਨੈਕਸਟ ਗੁਰੂ ਨੂੰ ਦਿੱਤੀ ਸੀਗੀ। ਠੀਕ ਹੈ, ਅਗਰ ਜੇ ਤੁਹਾਨੂੰ ਇਸ ਦਾ ਆਨਸਰ ਪਤਾ ਹੈ ਵਿਦਾਊਟ ਐਨੀ ਆਪਸ਼ਨ, ਦੈਨ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਦੈਨ ਮੈਂ ਦੱਸੂਗੀ ਕਿ ਤੁਸੀਂ ਸਹੀ ਦੱਸਿਆ ਕਿ ਨਹੀਂ ਦੱਸਿਆ। ਚਲੋ ਅਗਰ ਨਹੀਂ ਪਤਾ, ਚਲੋ ਤੁਹਾਨੂੰ ਫਿਰ ਵੀ ਆਪਸ਼ਨ ਦੇ ਦਿੰਦੀ ਹਾਂ। ਪ੍ਰਿਥੀ ਚੰਦ, ਮਹਾਦੇਵ, ਅਰਜਨ ਦੇਵ ਜਾਂ ਨਨ ਆਫ ਦੀ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਠੀਕ ਹੈ, ਗੁਰੂ ਰਾਮਦਾਸ ਜੀ ਕੀ ਚਾਹੁੰਦੇ ਸੀ ਕਿ ਜਿਹੜੀ ਗਾਂ ਗੱਦੀ ਜਿਹੜੀ ਹੈਗੀ ਆ ਉਹਨੂੰ ਹੈਰੀਡਿਟਰੀ ਹੋ ਗਈ ਸੀਗੀ। ਠੀਕ ਹੈ, ਹੈਰੀਡਿਟਰੀ ਮੀਨਸ ਉਹ ਅੱਗੇ ਜਨਰੇਸ਼ਨ ਬਾਈ ਜਨਰੇਸ਼ਨ ਹੁਣ ਗੱਦੀ ਅੱਗੇ ਜਾ ਰਹੀ ਸੀ। ਪਹਿਲਾਂ ਕੀ ਹੁੰਦਾ ਸੀਗਾ ਕਿ ਆਪਣੇ ਸ਼ਿਸ਼ ਨੂੰ ਦਿੱਤੀ ਜਾਂਦੀ ਸੀਗੀ। ਠੀਕ ਹੈ, ਪਰ ਗੁਰੂ ਰਾਮਦਾਸ ਜੀ ਨੇ ਕੀ ਕੀਤਾ ਸੀ, ਇਹ ਗੱਦੀ ਜਿਹੜੀ ਸੀਗੀ ਹੁਣ ਜੱਤੀ ਬਣਾ ਦਿੱਤੀ ਸੀਗੀ, ਹੈਰੀਡਿਟਰੀ ਹੋਣੀ ਸ਼ੁਰੂ ਹੋ ਗਈ ਸੀਗੀ। ਤਾਂ ਆਪਣੇ ਕਿਹੜੇ ਮੀਨਸ ਬੇਟੇ ਨੂੰ, ਟਰਸਟ ਵਰਦੀ ਬੇਟੇ ਨੂੰ ਜਿਹੜੀ ਸੀਗੀ ਉਹ ਦਿੱਤੀ ਸੀਗੀ, ਉਹ ਉਹਨਾਂ ਨੇ ਗੱਦੀ ਦਿੱਤੀ ਸੀ ਅਰਜਨ ਦੇਵ। ਠੀਕ ਹੈ, ਗੁਰੂ ਅਰਜਨ ਦੇਵ ਜੀ ਨੂੰ ਜਿਹੜਾ ਸੀਗਾ ਉਹਨਾਂ ਨੇ ਗੁਰਗੱਦੀ ਜਿਹੜੀ ਸੀਗੀ ਉਹ ਦਿੱਤੀ ਸੀਗੀ। ਠੀਕ ਹੈ, ਕਿਉਂਕਿ ਜਿਹੜਾ ਪ੍ਰਿਥੀ ਚੰਦ ਜਿਹੜਾ ਸੀਗਾ ਉਹ ਬਹੁਤ ਹੀ ਜ਼ਿਆਦਾ ਮਿਸਚੀਵੀਅਸ, ਕਲੈਵਰ, ਕਨਿੰਗ ਪਰਸਨ ਸੀਗਾ। ਠੀਕ ਹੈ, ਅਗਰ ਅਸੀਂ ਮਹਾਦੇਵ ਦੀ ਗੱਲ ਕਰੀਏ, ਮਹਾਦੇਵ ਜਿਹੜੇ ਸੀਗੇ ਮੀਨਸ ਉਹਨਾਂ ਨੂੰ ਸੰਸਾਰਿਕ ਦੁਨੀਆ ਦੇ ਨਾਲ ਕੋਈ ਪ੍ਰੋਵਾਈਡ ਨਹੀਂ ਸੀ, ਇਸ ਕਰਕੇ ਉਹਨਾਂ ਨੇ ਗੁਰੂ ਰਾਮਦਾਸ ਜੀ ਨੇ ਆਪਣੀ ਜਿਹੜੀ ਗੱਦੀ ਜਿਹੜੀ ਸੀਗੀ ਆਪਣੇ ਬੇਟੇ ਅਰਜਨ ਦੇਵ ਨੂੰ ਦੇ ਦਿੱਤੀ ਸੀਗੀ। ਚਲੋ ਮਲਟੀਪਲ ਚੋਇਸ ਕੁਐਸਚਨ ਹੋ ਗਏ, ਨੈਕਸਟ ਅਸੀਂ ਕਰਾਂਗੇ ਫਿਲਿੰਗ ਇਨ ਦਾ ਬਲੈਂਕਸ। ਠੀਕ ਹੈ, ਤੋ ਸਭ ਤੋਂ ਪਹਿਲਾਂ ਆਉਂਦਾ ਹੈਗਾ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਰੋਡ ਡੈਸ਼ ਇਨ ਗੁਰਮੁਖੀ ਸਕ੍ਰਿਪਟ। ਗੁਰਮੁਖੀ ਸਕ੍ਰਿਪਟ ਜਿਹੜੀ ਸੀਗੀ ਉਹਨਾਂ ਨੇ ਲਿਖੀ ਸੀਗੀ, ਜਿਹੜੀ ਕਿ ਬਹੁਤ ਹੀ ਕਾਮਨ ਲੈਂਗੁਏਜ ਬਣ ਗਈ ਸੀਗੀ। ਉਹਨਾਂ ਨੇ ਕੀ ਉਹਦੇ ਵਿੱਚ ਮੇਨ ਲਿਖਿਆ ਸੀਗਾ? ਬਾਲ ਬੋਧ। ਠੀਕ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਰੋਡ ਬਾਲ ਬੋਧ ਇਨ ਗੁਰਮੁਖੀ ਸਿਸਟਮ। ਠੀਕ ਹੈ, ਦੈਨ ਸੈਕਿੰਡ ਮੇਨ ਆਉਂਦਾ ਹੈਗਾ ਕਿ ਡੈਸ਼ ਯੂਜ਼ ਟੂ ਵਿਜ਼ਿਟ ਹਰਿਦੁਆਰ ਫੋਰ ਟੇਕਿੰਗ ਡਿਪ ਇਨ ਦਾ ਹੋਲੀ ਲੇਕ। ਉਹ ਕਿਹੜੇ ਗੁਰੂ ਸੀਗੇ ਜਿਹੜੇ ਹਮੇਸ਼ਾ ਹਰਿਦੁਆਰ ਜਾਂਦੇ ਸੀਗੇ, ਠੀਕ ਹੈ, ਗੰਗਾ ਦੇ ਵਿੱਚ ਇਸ਼ਨਾਨ ਕਰਨ? ਅਗਰ ਕਿਸੇ ਨੂੰ ਇਸ ਦਾ ਆਨਸਰ ਪਤਾ ਹੈ ਦੈਨ ਕਮੈਂਟ ਬਾਕਸ ਵਿੱਚ ਥਰੂ ਲਿਖ ਕੇ ਦੱਸਿਓ ਕੀ ਹੈਗਾ, ਦੈਨ ਮੈਂ ਦੱਸੂਗੀ ਕਿ ਤੁਸੀਂ ਸਹੀ ਦੱਸਿਆ ਕਿ ਨਹੀਂ ਦੱਸਿਆ। ਬਟ ਸਟਿਲ ਦੈਨ ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਸ ਦਾ ਸਹੀ ਆਨਸਰ ਹੈ ਗੁਰੂ ਅਮਰਦਾਸ ਜੀ। ਠੀਕ ਹੈ, ਗੁਰੂ ਅਮਰਦਾਸ ਜੀ ਦੇ ਹੀ ਯੂਜ਼ ਟੂ ਵਿਜ਼ਿਟ ਹਰਿਦੁਆਰ, ਗੰਗਾ ਵਿੱਚ ਇਸ਼ਨਾਨ ਕਰ ਜਾਂਦੇ ਸੀ। ਠੀਕ ਹੈ, ਦੈਨ ਨੈਕਸਟ ਥਰਡ ਹੈਗਾ ਹੈ ਕਿ ਡੈਸ਼ ਕੰਸਟਰਕਟਡ ਬੌਲੀ ਐਟ ਗੋਇੰਦਵਾਲ। ਕਿਹੜੇ ਗੁਰੂ ਜੀ ਨੇ ਬੌਲੀ ਸਾਹਿਬ ਦੀ ਕੰਸਟਰਕਸ਼ਨ ਕੀਤੀ ਸੀ ਗੋਇੰਦਵਾਲ ਸਾਹਿਬ ਵਿੱਚ? ਗੋਇੰਦਵਾਲ ਸਾਹਿਬ ਸ਼ਹਿਰ ਨੂੰ ਵਸਾਉਣਾ ਅਤੇ ਉੱਥੇ ਬੌਲੀ ਨੂੰ ਬੋਲੀ ਦਾ ਕੰਮ ਕਰਵਾਉਣਾ, ਇਹ ਅਲੱਗ ਅਲੱਗ ਚੀਜ਼ਾਂ ਨੇ। ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦੀ ਹੈਗੀ ਕਿ ਕੰਸਟਰਕਸ਼ਨ ਜਿਹੜੀ ਸੀਗੀ ਗੋਇੰਦਵਾਲ ਸਾਹਿਬ ਦੇ ਵਿੱਚ ਉਹ ਕੀਤੀ ਸੀਗੀ ਗੁਰੂ ਅਮਰਦਾਸ ਜੀ ਨੇ, ਅਮਰਦਾਸ ਜੀ ਨੇ। ਠੀਕ ਹੈ, ਕਿਉਂਕਿ ਗੋਇੰਦਵਾਲ ਸ਼ਹਿਰ ਦੀ ਜਿਹੜਾ ਮੀਨਸ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਸੀਗਾ ਉਹ ਰੱਖਿਆ ਸੀਗਾ ਗੁਰੂ ਅੰਗਦ ਦੇਵ ਜੀ, ਬਟ ਵਿਦ ਦ ਹੈਲਪ ਆਫ ਗੁਰੂ ਅਮਰਦਾਸ ਜੀ। ਜਿਹੜਾ ਗੋਇੰਦਵਾਲ ਸਾਹਿਬ ਦੇ ਅੰਦਰ ਜਿਹੜਾ ਬੌਲੀ ਦਾ ਕੰਮ ਕਰਵਾਇਆ ਸੀਗਾ, ਬੌਲੀ ਦਾ ਜਿਹੜਾ ਕੰਸਟਰਕਸ਼ਨ ਜਿਹੜਾ ਹੋਈ ਸੀਗੀ ਉਹ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਠੀਕ ਹੈ, ਸੋ ਇਹਦੇ ਵਿੱਚ ਡਿਫਰੈਂਸ ਹੈਗਾ ਆ ਕਿ ਸ਼ਹਿਰ ਕਿਹਨੇ ਵਸਾਇਆ ਸੀਗਾ ਤੇ ਸ਼ਹਿਰ ਦੇ ਅੰਦਰ ਬੌਲੀ ਦਾ ਕੰਮ ਜਿਹੜਾ ਸੀਗਾ ਉਹ ਕਿਸ ਗੁਰੂ ਜੀ ਨੇ ਕਰਵਾਇਆ ਸੀਗਾ। ਠੀਕ ਹੈ, ਨੈਕਸਟ ਆਉਂਦਾ ਹੈਗਾ ਸ਼੍ਰੀ ਗੁਰੂ ਰਾਮਦਾਸ ਜੀ ਐਸਟੈਬਲਿਸ਼ਡ ਡੈਸ਼ ਸਿਟੀ। ਮਾਡਰਨ ਨੇਮ ਤਾਂ ਹੁਣ ਚੇਂਜ ਹੋ ਗਿਆ ਹੈਗਾ ਉਸ ਜਗ੍ਹਾ ਦਾ ਜੋ ਕਿ ਬਹੁਤ ਹੀ ਫੇਮਸ ਹੈਗਾ ਆ ਹੁਣ, ਉਹ ਕਿਹੜੀ ਹੈਗੀ ਜਗ੍ਹਾ? ਦੈਟ ਇਜ਼ ਦੀ ਰਾਮਦਾਸ, ਜਿਸ ਨੂੰ ਅਸੀਂ ਹੁਣ ਅੰਮ੍ਰਿਤਸਰ ਸ਼ਹਿਰ ਵੀ ਕਹਿੰਦੇ ਹੈਗੇ ਆ। ਠੀਕ ਹੈ, ਤਾਂ ਪਹਿਲਾਂ ਕੀ ਸੀਗਾ? ਰਾਮਦਾਸਪੁਰਾ। ਨੈਕਸਟ ਲਾਸਟ ਜਿਹੜਾ ਮੇਨ ਹੈਗੀ ਆ ਫਿਲਿੰਗ ਦਾ ਬਲੈਂਕਸ, ਦੈਟ ਇਜ਼ ਦ ਬਾਣੀ ਲਾਵਾਂ ਇਜ਼ ਅ ਫੇਮਸ ਕੰਪੋਜੀਸ਼ਨ ਆਫ
गुरु ਕਿਹੜੇ ਗੁਰੂ ਜੀ ਨੇ ਜਿਹੜਾ ਸੀਗਾ ਇਸ ਚੀਜ਼ ਦਾ ਇਜਾਜ਼ ਕੀਤਾ ਸੀਗਾ, ਮੀਨਸ ਇਸ ਚੀਜ਼ ਦੀ ਕੰਪੋਜੀਸ਼ਨ ਕੀਤੀ ਸੀ, ਉਹ ਕਿਹੜੇ ਗੁਰੂ ਸੀਗੇ? ਇਟ ਇਜ਼ ਦੀ ਗੁਰੂ ਰਾਮਦਾਸ ਜੀ। ਠੀਕ ਹੈ, ਇਹ ਸੀਗੇ ਬੇਸਿਕਲੀ ਮੇਨ ਫਿਲਿੰਗ ਇਨ ਦ ਬਲੈਂਕਸ। ਚਲੋ ਨੈਕਸਟ ਅਸੀਂ ਮੇਨ ਕਰਾਂਗੇ ਕਿ ਮੈਚ ਦਾ ਫੋਲੋਇੰਗ। ਠੀਕ ਹੈ, ਬਹੁਤ ਹੀ ਸਿੰਪਲ ਹੈਗੇ, ਇੰਨੇ ਡਿਫਿਕਲਟ ਨਹੀਂ ਹੈਗੇ। ਇਹ ਸਾਰੇ ਮੇਨ ਕੁਸ਼ਚਨਸ ਹੈਗੇ, ਜਿਸ ਤਰ੍ਹਾਂ ਬਾਬਾ ਬੁੱਢਾ ਜੀ ਇਹਨਾਂ ਨੇ ਕੀ ਕੀਤਾ ਸੀਗਾ, ਠੀਕ ਹੈ, ਜਾਂ ਮਸੰਦ ਸਿਸਟਮ ਹੋ ਗਿਆ, ਕਿਹੜੇ ਗੁਰੂ ਜੀ ਨੇ ਸਟਾਰਟ ਕੀਤਾ ਸੀਗਾ, ਭਾਈ ਲਹਿਣਾ ਜੀ ਕਿਹਨੂੰ ਕਿਹਾ ਜਾਂਦਾ ਸੀਗਾ, ਤੇ ਮੰਜੀ ਸਿਸਟਮ ਕਿਸਨੇ ਸਟਾਰਟ ਕੀਤਾ ਸੀਗਾ। ਆ ਇਹਨਾਂ ਦੇ ਸਾਰੇ ਆਪਸ਼ਨਸ ਹੈਗੇ ਆ। ਠੀਕ ਹੈ, ਮੈਂ ਕੁਝ ਟਾਈਮ ਦੇਣੀ ਹੈਗੀ, ਅਗਰ ਤੁਹਾਨੂੰ ਇਸਦਾ ਕਰੈਕਟ ਆਂਸਰ ਪਤਾ ਹੈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ। ਬਟ ਟਿਲ ਦੈਨ ਮੈਂ ਤੁਹਾਨੂੰ ਦੱਸ ਦੇਣੀ ਹੈ ਕਿਹੜੇ ਕਿਹੜੇ ਸੀਗੇ। ਜਿਸ ਤਰ੍ਹਾਂ ਅਸੀਂ ਗੱਲ ਕਰੀਏ ਬਾਬਾ ਬੁੱਢਾ ਜੀ, ਉਹਨਾਂ ਦਾ ਮੇਨ ਕੰਮ ਕੀ ਸੀਗਾ, ਉਹਨਾਂ ਨੇ ਵਿੱਚ ਮੇਨ ਕੰਮ ਕੀਤਾ ਸੀਗਾ, ਅੰਮ੍ਰਿਤ ਸਰੋਵਰ ਦਾ ਕੰਮ ਸੀਗਾ ਮੇਨ। ਠੀਕ ਹੈ, ਮਸੰਦ ਸਿਸਟਮ ਇਹ ਸਟਾਰਟ ਕੀਤਾ ਸੀਗਾ ਸ਼੍ਰੀ ਗੁਰੂ ਰਾਮਦਾਸ। ਠੀਕ ਹੈ, ਦੈਨ ਉਸ ਤੋਂ ਬਾਅਦ ਭਾਈ ਲਹਿਣਾ ਜੀ, ਜਿਹਦਾ ਮੈਂ ਆਲਰੇਡੀ ਪਿੱਛੇ ਦੱਸ ਚੁੱਕੀ ਹੈਗੀ ਆਪਣੇ ਕਿ ਭਾਈ ਲਹਿਣਾ ਜੀ ਜਿਹੜੇ ਸੀਗੇ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਵੀ ਕਿਹਾ ਜਾਂਦਾ ਸੀ। ਠੀਕ ਹੈ, ਮੰਜੀ ਸਿਸਟਮ ਜੋ ਕਿ ਸਟਾਰਟ ਕੀਤਾ ਸੀਗਾ ਗੁਰੂ ਅਮਰਦਾਸ ਜੀ ਨੇ, ਬਿਕੋਜ਼ ਕਿਉਂਕਿ ਉਹਨਾਂ ਕਾਫੀ ਜ਼ਿਆਦਾ ਓਲਡ ਏਜ ਹੋ ਚੁੱਕੀ ਸੀਗੀ, ਇਸ ਕਰਕੇ ਆਪਣਾ ਜਿਹੜਾ ਉਪਦੇਸ਼ ਦਿੰਦੇ ਜਿਹੜੇ ਸੀਗੇ ਉਹ, ਜੋ ਵੀ ਮੀਨਸ ਲੋਕਾਂ ਤੱਕ ਆਪਣਾ ਸੰਦੇਸ਼ ਪਹੁੰਚਾਉਂਦੇ ਸੀਗੇ, ਗੁਰੂ ਜੀ ਦੀਆਂ ਜਿੰਨੀਆਂ ਵੀ ਜਿਹੜੇ ਮੀਨਸ ਉਪਦੇਸ਼ ਦਿੰਦੇ ਸੀਗੇ, ਉਹ ਆਪਣੇ ਮੰਜੀ ਤੇ ਬਹਿ ਕੇ ਉਪਦੇਸ਼ ਦਿੰਦੇ ਸੀਗੇ। ਠੀਕ ਹੈ, ਸੋ ਇਹ ਸੀਗੇ ਮੈਚ ਦਾ ਫੋਲੋਇੰਗਸ। ਤੇ ਜਿਸ ਤਰ੍ਹਾਂ ਬਾਬਾ ਬੁੱਢਾ ਜੀ ਹੋ ਗਿਆ ਮੀਨਸ ਅੰਮ੍ਰਿਤਸਰ, ਅੰਮ੍ਰਿਤ ਸਰੋਵਰ ਸੋਰੀ, ਮਸੰਦ ਸਿਸਟਮ ਜਿਹੜਾ ਕਿ ਗੁਰੂ ਰਾਮਦਾਸ ਜੀ ਨੇ ਸਟਾਰਟ ਕੀਤਾ ਸੀਗਾ, ਭਾਈ ਲਹਿਣਾ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਹਨ। ਠੀਕ ਹੈ, ਮੰਜੀ ਸਿਸਟਮ ਜੋ ਕਿ ਸਟਾਰਟ ਕੀਤਾ ਸੀਗਾ ਸ਼੍ਰੀ ਗੁਰੂ ਅਮਰਦਾਸ ਜੀ। ਚਲਿਏ ਨੈਕਸਟ ਅਸੀਂ ਕਰਾਂਗੇ ਮੀਨਿੰਗ ਆਫ ਸੰਗਤ ਐਂਡ ਪੰਗਤ ਸਿਸਟਮ। ਬੇਸਿਕਲੀ ਡਿਫਰੈਂਸ਼ੀਏਟ ਕਰਨਾ ਹੈ ਕਿ ਸੰਗਤ ਤੇ ਪੰਗਤ ਸਿਸਟਮ ਬੇਸਿਕਲੀ ਹੁੰਦਾ ਕੀ ਹੈ, ਕੀ ਡਿਫਰੈਂਸ ਕੀ ਹੈ ਇਹਨਾਂ ਦੇ ਵਿੱਚ। ਤੋ ਲੈਟ ਜਸ ਟਾਕ ਅਬਾਊਟ ਦ ਸੰਗਤ ਸਿਸਟਮ ਫਸਟ। ਸੰਗਤ ਸਿਸਟਮ ਬੇਸਿਕਲੀ ਕੀ ਹੁੰਦਾ ਹੈਗਾ ਆ ਕਿ ਗਰੁੱਪ ਆਫ ਦ ਫੋਲੋਅਰਸ ਆਫ ਦ ਗੁਰੂ ਹੂ ਸਿਟ ਟੁਗੈਦਰ ਟੂ ਫੋਲੋ ਦ ਪ੍ਰੀਚਿੰਗਸ ਆਫ ਦ ਗੁਰੂ। ਸੰਗਤ ਸਿਸਟਮ ਦੇ ਵਿੱਚ ਬੇਸਿਕਲੀ ਕੀ ਹੁੰਦਾ ਆ ਕਿ ਮੀਨਸ ਲੋਕਾਂ ਦਾ ਇਕੱਠ ਹੁੰਦਾ ਆ ਜੋ ਗੁਰੂ ਨੂੰ ਫੋਲੋ ਕਰਦੇ ਹੈਗੇ, ਜੋ ਇੱਕ ਹੀ ਜਗ੍ਹਾ ਤੇ ਬੈਠ ਕੇ ਇੱਕ ਜਗ੍ਹਾ ਤੇ ਬਹਿੰਦੇ ਹੈਗੇ ਆ, ਜਿੱਥੇ ਵਿਦਆਊਟ ਐਨੀ ਡਿਸਕ੍ਰਿਮੀਨੇਸ਼ਨ ਕੋਈ ਊਚ ਨੀਚ ਜਾਂ ਜਾਤ ਪਾਤ ਨਹੀਂ ਦੇਖੀ ਜਾਂਦੀ, ਸਾਰੇ ਲੋਕ ਇਕੱਠੇ ਬੈਠਦੇ ਹੈਗੇ ਆ ਤੇ ਗੁਰੂ ਦੇ ਉਪਦੇਸ਼ਾਂ ਨੂੰ ਫੋਲੋ ਕਰਦੇ ਹੈਗੇ ਤੇ ਉਹਨਾਂ ਦੇ ਉਪਦੇਸ਼ਾਂ ਨੂੰ ਸੁਣਦੇ ਹੈਗੇ ਆ, ਉਸ ਸਿਸਟਮ ਨੂੰ ਅਸੀਂ ਕਹਿੰਦੇ ਹੈਗੇ ਆ ਸੰਗਤ ਸਿਸਟਮ। ਸੋ ਸੰਗਤ ਸਿਸਟਮ ਕੀ ਹੈਗਾ ਹੈ, ਗਰੁੱਪ ਆਫ ਦ ਫੋਲੋਅਰਸ, ਠੀਕ ਹੈ, ਆਫ ਦ ਗੁਰੂ, ਗੁਰੂ ਦੇ ਜਿਹੜੇ ਫੋਲੋਅਰਸ ਹੈਗੇ ਆ ਉਸ ਇਕੱਠ ਨੂੰ ਸੰਗਤ ਸਿਸਟਮ ਕਹਿੰਦੇ ਹੈਗੇ ਆ, ਜੋ ਇਕੱਠੇ ਬੈਠਦੇ ਹੈਗੇ ਆ, ਜਿਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਹੁੰਦਾ ਹੈਗਾ, ਮੀਨਸ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾਂਦੀ ਕਿ ਇਹ ਉੱਚਾ ਬੰਦਾ ਹੈ, ਇਹਨੇ ਮੇਰੇ ਨਾਲ ਨਹੀਂ ਬਹਿਣਾ ਹੈਗਾ। ਸੰਗਤ ਸਿਸਟਮ ਦੇ ਵਿੱਚ ਕੀ ਹੁੰਦਾ, ਸੰਗਤ ਦੇ ਵਿੱਚ ਕੀ ਹੁੰਦਾ ਹੈ ਕਿ ਜਿਹਦੇ ਵਿੱਚ ਸਾਰੇ ਜਿਹੜੇ ਲੋਕ ਹੈਗੇ ਆ ਇਕੱਠੇ ਬੈਠਦੇ ਆ, ਠੀਕ ਹੈ, ਗੁਰੂ ਦੇ ਉਪਦੇਸ਼ਾਂ ਨੂੰ ਸੁਣਦੇ ਆ ਤੇ ਉਸਨੂੰ ਫੋਲੋ ਕਰਦੇ ਆ, ਠੀਕ ਹੈ, ਉਸ ਸਿਸਟਮ ਨੂੰ ਅਸੀਂ ਕਹਿੰਦੇ ਆ ਸੰਗਤ ਸਿਸਟਮ। ਠੀਕ ਹੈ, ਨੈਕਸਟ ਸਿਸਟਮ ਆਉਂਦਾ ਹੈਗਾ, ਦੈਟ ਇਜ਼ ਦ ਪੰਗਤ ਸਿਸਟਮ। ਠੀਕ ਹੈ, ਹੁਣ ਪੰਗਤ ਸਿਸਟਮ ਕੀ ਹੁੰਦਾ ਹੈਗਾ, ਪੰਗਤ ਸਿਸਟਮ ਕੀ ਹੈਗਾ ਕਿ ਆਲ ਦ ਫੋਲੋਅਰਸ ਆਫ ਦ ਗੁਰੂ ਯੂਜ਼ ਟੂ ਈਟ ਕਲੈਕਟਿਵਲੀ ਦ ਫੂਡ ਮੇਡ ਇਨ ਦ ਕਾਮਨ ਕਿਚਨ। ਸੰਗਤ ਸਿਸਟਮ ਦੇ ਵਿੱਚ ਕੀ ਸੀਗਾ ਕਿ ਸਾਰੇ ਲੋਕੀ ਇਕੱਠੇ ਬਹਿ ਕੇ ਗੁਰੂ ਦੇ ਉਪਦੇਸ਼ਾਂ ਨੂੰ ਸੁਣਦੇ ਆ ਤੇ ਉਸ ਚੀਜ਼ ਨੂੰ ਫੋਲੋ ਕਰਦੇ ਆ, ਠੀਕ ਹੈ, ਇਹ ਹੋ ਗਿਆ ਸੰਗਤ ਸਿਸਟਮ। ਪੰਗਤ ਸਿਸਟਮ ਕੀ ਹੁੰਦਾ ਹੈ ਕਿ ਜਿਹਦੇ ਵਿੱਚ ਸਾਰੇ ਜਿੰਨੇ ਵੀ ਫੋਲੋਅਰਸ ਹੈਗੇ ਆ ਗੁਰੂ ਦੇ, ਠੀਕ ਹੈ, ਉਹ ਇਕੱਠੇ ਬੈਠ ਕੇ ਖਾਣਾ ਖਾਂਦੇ ਹੈਗੇ ਆ, ਜਿਹੜਾ ਕਿ ਖਾਣਾ ਇੱਕ ਸਾਂਝੀ ਰਸੋਈ ਦੇ ਵਿੱਚ ਬਣਦਾ ਹੈਗਾ ਆ। ਠੀਕ ਹੈ, ਅਗਰ ਅਸੀਂ ਸਿੰਪਲ ਲੈਂਗੁਏਜ 'ਚ ਗੱਲ ਕਰੀਏ ਕਿ ਪੰਗਤ ਸਿਸਟਮ ਕੀ ਹੈਗਾ, ਜਿਹਦੇ ਵਿੱਚ ਗੁਰੂ ਦੇ ਜਿਹੜੇ ਫੋਲੋਅਰਸ ਆ ਇਕੱਠੇ ਬੈਠ ਕੇ, ਜਿਹਦੇ ਵਿੱਚ ਕੋਈ ਊਚ ਨੀਚ ਨਹੀਂ ਦੇਖੀ ਜਾਂਦੀ, ਜਿਹਦੇ ਵਿੱਚ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ, ਕੋਈ ਰੰਗ ਰੂਪ ਨਹੀਂ ਦੇਖਿਆ ਜਾਂਦਾ, ਜਿੱਥੇ ਸਾਰੇ ਜਿਹੜੇ ਹੈਗੇ ਆ ਸੰਗਤ ਜਿਹੜੀ ਹੈਗੀ ਆ ਇੱਕ ਜਗ੍ਹਾ ਤੇ ਬਹਿ ਕੇ ਇਕੱਠੇ ਹੋ ਕੇ ਖਾਣਾ ਖਾਂਦੀ ਆ, ਉਹਨੂੰ ਕਹਿੰਦੇ ਅਸੀਂ ਪੰਗਤ ਸਿਸਟਮ। ਅਗਰ ਅਸੀਂ ਇਹਦੀ ਐਗਜ਼ਾਮਪਲ ਦੇਖੀਏ, ਦੈਟ ਇਜ਼ ਅਗਰ ਅਸੀਂ ਮੀਨਸ ਤੁਹਾਨੂੰ ਅਗਰ ਐਗਜ਼ਾਮਪਲ ਦੇ ਤੌਰ ਤੇ ਮੈਂ ਸਮਝਾਵਾਂ ਕਿ ਅੰਮ੍ਰਿਤਸਰ ਦੇ ਵਿੱਚ,
गोल्डन टेंपल ਦੇ ਵਿੱਚ ਮੀਨਸ ਲੰਗਰ ਛਕਿਆ ਜਾਂਦਾ ਹੈਗਾ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੰਗਰ ਛਕਾਇਆ ਜਾਂਦਾ ਹੈ ਠੀਕ ਹੈ ਕਿੰਨੀ ਦੂਰੋਂ ਦੂਰੋਂ ਜਗ੍ਹਾ ਤੇ ਆਉਂਦੇ ਹੈਗੇ ਆ ਕੋਈ ਸਾਊਥ ਦੇ ਲੋਕੀ ਵੀ ਹੈਗੇ ਕੋਈ ਨਾਰਥ ਦੇ ਹੈਗੇ ਕੋਈ ਵੈਸਟ ਦੇ ਹੈਗੇ ਕੋਈ ਈਸਟ ਦੇ ਹੈਗੇ ਮੀਨਸ ਸਾਰੇ ਲੋਕੀ ਇਕੱਠੇ ਬਹਿ ਕੇ ਲੰਗਰ ਛਕਦੇ ਹੈਗੇ ਆ ਜਿਹਦੇ ਵਿੱਚ ਬਿਲਕੁਲ ਵੀ ਭੇਦਭਾਵ ਨਹੀਂ ਕੀਤਾ ਜਾਂਦਾ ਤੇ ਉਹਨਾਂ ਸਾਰਿਆਂ ਦੇ ਜਿਹੜਾ ਖਾਣਾ ਹੈਗਾ ਆ ਇੱਕ ਰਸੋਈ ਦੇ ਵਿੱਚ ਮੀਨਸ ਬਣਦਾ ਹੈਗਾ ਆ ਇਹ ਸੀਗਾ ਡਿਫਰੈਂਸ਼ੀਏਟ ਬਿਟਵੀਨ ਦ ਸੰਗਤ ਐਂਡ ਦ ਪੰਗਤ ਸਿਸਟਮ ਸੰਗਤ ਸਿਸਟਮ ਕੀ ਹੋ ਗਿਆ ਜਿੱਥੇ ਸਾਰੀ ਸੰਗਤਾਂ ਇਕੱਠੇ ਬਹਿ ਕੇ ਗੁਰੂ ਦੇ ਉਪਦੇਸ਼ਾਂ ਨੂੰ ਸੁਣਦੀਆਂ ਆ ਤੇ ਉਸ ਨੂੰ ਫੋਲੋ ਕਰਦੀਆਂ ਆ ਠੀਕ ਹੈ ਪੰਗਤ ਸਿਸਟਮ ਕੀ ਹੈਗਾ ਜਿੱਥੇ ਸਾਰੇ ਗੁਰੂ ਦੇ ਫਾਲੋਅਰਸ ਜਿਹੜੇ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਆ ਠੀਕ ਹੈ ਪ੍ਰਸ਼ਾਦਾ ਛਕਦੇ ਇਨ ਦ ਸੈਂਸ ਵੀ ਜਿੱਥੇ ਸਾਰੇ ਇਕੱਠੇ ਬੈਠ ਕੇ ਖਾਣਾ ਖਾਂਦੇ ਆ ਜਿਹੜਾ ਕਿ ਖਾਣਾ ਇੱਕ ਸਾਂਝੀ ਰਸੋਈ ਦੇ ਵਿੱਚ ਇੱਕ ਕਾਮਨ ਕਿਚਨ ਦੇ ਵਿੱਚ ਬਣਦਾ ਹੈਗਾ ਆ So this is the end of my video, guys. Thank you for watching. I hope this video will prove very beneficial for you guys. जिसमें हमने basically आज किए हैं इसके multiple choice questions, ठीक है, filling in the blanks हो गए या match the followings हो गए, ठीक है, differentiate कुछ चीजें हमने की हैं, ठीक है. ये जो video थी अभी still खत्म नहीं हुई है. इसका नेक्स्ट पार्ट जो है वो मैं नेक्स्ट सैटरडे लेकर आऊंगी जिसमें हमने बेसिकली जैसे वेरी शॉर्ट क्वेश्चंस या शॉर्ट क्वेश्चंस जो है वो हम करेंगे ठीक है अगर हम लॉन्ग क्वेश्चंस की बात करें वो जो है मैंने ऑलरेडी सारा के सारे टॉपिक्स जो है वो अपने मेन्स टॉपिक में कवर अप करवा दिए हैं ठीक है अगर जो लॉन्ग क्वेश्चंस है अगर स्टिल आपको कोई प्रॉब्लम आएगी तो आप मुझे मीन्स कमेंट करके बता सकते हो तो मैं आपकी जो प्रॉब्लम है जरूर सॉल्व करूंगी सो इसके साथ जो है नेक्स्ट सैटरडे आपका ये चैप्टर जो है वो कंप्लीट खत्म हो जाएगा ठीक है अलोंग विद द एक्सरसाइजेस तो अगर आपको मेरी वीडियो अच्छी लगी है तो मेरी वीडियो आपके लिए काफी ज्यादा यूजफुल रही हो तो मेरी वीडियो को लाइक करना शेयर करना एंड डोंट फॉरगेट टू सब्सक्राइब माई चैनल दैट इज स्टॉप लर्निंग सो टिल देन टेक केयर बाय बाय गाइस